सत श्री अकाल पंजाबियो। सो आपां गल करनी है कि जिन्ना चिर साह चलते ने उन्ना चिर आवाज अपने पंजाब लई, पंजाबियां लई, पंजाबियत लई, ते जिथे भी किते हक्कां दा घाण होगा, धक्केशाही होगी, उहदे लई आवाज हमेशा बुलंद हुंदी रही। तुहानू मैं उस दिन भी कहा सी कि जिद्दे आपां परसों चौथे गल कीती है कि यह वीडियो शायद अड़ा दिती जावे, मिटा दिती जावे, जां मेरा पेज अड़ा दिता जावे, बंद कर दिता जावे। सो उस तरह ही होया कि कल्ली वह वीडियो नहीं डाई, जिन्नियां भी मेरियां इंटरव्यू होईयां सी चैनलां दे उत्ते जां वख वख पेजां वालिआं ने पाईआं, सारियां अड़ा दित्तियां, एक भी वीडियो किते सोशल मीडिया उत्ते नज़र नहीं आउंदी जिथे किते भी मैं इस धक्केशाही के खिलाफ बोलिआ। सो यह गलबात सुन लिओ सारे छेती छेती, पता नहीं इन्हां ने कदों यह वीडियो हटा देनी है ते कदों इहनू पेज नू बंद कर देना। यह एमरजेंसी है, आपां सुणदे आए हां ना कि किवें किसी दौर च किसी जमाने दे विच बोलण वाले बंदिआं दीआं जीभां वढ दित्तीआं जांदीआं सी। जिहड़े बंदे हक दी गल करदे सी, सच दी गल करदे सी, उह बंदिआं नू फांसियां ते चाढ़ दित्ता जांदा सी। इत्थे इत्थे कहिंदे मनसूर वर्गिआं नू वी सूली चढ़ना पै गिआ सी। इस करके इत्थे हालात उही ने, आपां इंदरां दा दौर भी सुणदे हां कि किने किवें इंदरां ने इत्थे एमरजेंसी लाती सी, किवें मीडिया दीआं आवाज़ां दबतीआं सी, ते किवें जिहड़े लोक ने उह डरा के घरां च बंद करते सी, जां जिहड़े बोलण वाले लोक सी उह किवें जेलां च बंद करते सी। ਇਹ ਇੰਦਰਾਂ ਦੇ ਦੌਰ ਨਾਲੋਂ ਵੀ ਭੈੜਾ ਦੌਰ ਆ ਜਿਹੜਾ ਅੱਜ ਹੁਣ ਜਿਹੜੇ ਸਮੇਂ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ ਕਿ ਜਿਹੜਾ ਬੰਦਾ ਇਸ ਸਰਕਾਰ ਦੀਆਂ ਕਰਤੂਤਾਂ ਨੂੰ ਜਗਜਾਹਰ ਕਰਦਾ, ਜੋ ਧੱਕੇਸ਼ਾਹੀ ਪਿਛਲੇ 10 ਦਿਨਾਂ ਦੇ ਵਿੱਚ ਪੰਜਾਬ ਦੀ ਜਵਾਨੀ ਨਾਲ ਕੀਤਾ ਜਾ ਰਿਹਾ, ਜੋ ਧੱਕਾ, ਜੋ ਸਾਡੇ ਹੱਕਾਂ ਹਕੂਕਾਂ ਨੂੰ ਇੱਥੇ ਦੱਬਿਆ ਜਾ ਰਿਹਾ, ਸਾਡੀ ਆਵਾਜ਼ ਨੂੰ ਦੱਬਿਆ ਜਾ ਰਿਹਾ, ਇਹ ਬਹੁਤ ਖਤਰਨਾਕ ਦੌਰ ਆ। ਜਿਹੜੇ हिसाब दे नाल तुसीं देखो कि किन्ने चैनल बंद हो चुके ने, किन्ने पेज बंद हो चुके ने, किन्ने पत्रकार थली वर्गे, जगसीर वर्गे, गुरशरण कौर वर्गियां, किन्नियां दे घरां च पुलिस गई आ, किन्ने पत्रकारां दे चैनल बंद कर दित्ते गए, किन्नियां दे पेज बंद कर दित्ते गए। हरपाल सिंह पन्नू वर्गे, हरपाल सिंह पन्नू नहीं, हरपाल सिंह मखू वर्गे, हरपाल सिंह मखू जिहड़ा इक चैनल दा पत्रकार सी, उहनूं 307 ਦੇ ਪਰਚੇ 'ਚ ਜਿਹੜਾ ਮਖੂ ਥਾਣੇ ਦੇ ਵਿੱਚ 43 ਨੰਬਰ FIR ਦੇ ਵਿੱਚ, ਤੁਹਾਨੂੰ ਮੈਂ ਉਹਦੇ ਵੀ ਦੱਸਿਆ ਸੀ ਉਸ ਵੀਡੀਓ 'ਚ ਵੀ ਕਿ 43 ਨੰਬਰ FIR ਹੋਈ ਹੈ ਜਿਨ੍ਹਾਂ ਨੇ ਹਰੀ ਕੇ ਪੱਤਨ ਧਰਨਾ ਲਾਇਆ ਸੀ ਉਹਨਾਂ ਦੇ ਖਿਲਾਫ, 63 ਬੰਦਿਆਂ ਦੇ ਖਿਲਾਫ ਉਹ 307 ਦਾ ਮੁਕੱਦਮਾ ਦਰਜ ਕੀਤਾ ਗਿਆ। ਹਰਪਾਲ ਸਿੰਘ ਮਖੂ ਦੇ ਉੱਤੇ 307 ਦਾ ਪਰਚਾ, ਅਤੇ ਉਹਦੇ ਪਿਓ ਦੇ ਉੱਤੇ, ਉਹਦੇ ਬਾਪੂ ਦੀ ਉਮਰ 75 ਸਾਲ ਆ, ਜਿਹਦੇ 307 ਨਾਲ ਬਰਾਬਰ ਅਤੇ ਹੋਰ 10-11 ਧਰਾਵਾਂ ਲਾ ਕੇ ਉਹਤੇ ਹੀ ਪਰਚਾ ਦਰਜ ਕੀਤਾ ਗਿਆ, ਜਿਹੜਾ ਬੰਦਾ ਉੱਥੇ ਮੌਕੇ 'ਤੇ ਮੌਜੂਦ ਵੀ ਨਹੀਂ ਸੀ, ਅਤੇ ਕਿੰਨੀਆਂ ਉਹਦੇ ਗੱਡੀਆਂ ਪੁਲਿਸ ਨੇ ਭੰਨੀਆਂ, ਸ਼ੀਸ਼ੇ ਭੰਨੇ, ਲਾਈਟਾਂ ਭੰਨਤੀਆਂ, ਟਾਕੀਆਂ ਭੰਨਤੀਆਂ, ਕਿੰਨੇ ਮੋਬਾਈਲ ਖੋਹ ਖੋਹ ਕੇ ਲੋਕਾਂ ਦੇ ਪਾਣੀ ਸਿੱਟੇ, ਦਰਿਆ ਸਿੱਟੇ ਆ, ਕਿਵੇਂ ਲੋਕ ਉੱਥੇ ਕੁੱਟੇ ਆ, ਇਹਨਾਂ ਨੇ ਅਥਰੂ ਗੈਸ ਦੇ ਗੋਲੇ ਮਾਰੇ ਆ, ਡਾਂਗਾਂ ਨਾਲ ਸਿਰ ਪਾੜੇ ਆ, ਜੋ ਹਾਲਾਤ ਹਰੀ ਕੇ ਪੱਤਨ ਹੋਇਆ, ਮੈਂ ਉਹਦੇ ਬਾਰੇ ਉਦੇ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਸੀ। ਇਹਨਾਂ ਨੇ ਚੱਕ ਕੇ ਉਹ ਸਾਰੀ ਵੀਡੀਓ ਜਿੱਥੇ ਕਿਤੇ ਵੀ ਉਹ ਗਈ ਵੀਡੀਓ ਕਿਤੇ ਚੈਨਲ ਨੇ ਚੈਨਲ ਤਾਂ ਪਾਉਂਦੇ ਹੀ ਨਹੀਂ ਹੈਗੇ ਅੱਜ ਕੱਲ੍ਹ, ਚੈਨਲ ਤਾਂ ਵਿਚਾਰੇ ਡਰੇ ਬੈਠੇ ਆ, ਜਿਹੜੇ ਮਾੜੇ ਮੋਟੇ ਸੀਗੇ ਉਹ ਇਹਨਾਂ ਨੇ ਬੰਦੀ ਕਰਾ ਤੇ, ਬਾਕੀ ਇਹਨਾਂ ਨੇ ਡਰਾ ਲਏ, ਉਹ ਚੁੱਪ ਕਰਾ ਲਏ, ਉਹ ਜਿੱਥੇ ਕਦੇ ਵੀ ਕਿਸੇ ਨੇ ਪੇਜ 'ਤੇ ਪਏ ਸਾਰੇ ਪੇਜਾਂ ਨੂੰ ਉਡਾਤੀ। ਹੁਣ ਆਉਣ ਵਾਲੇ ਦਿਨਾਂ ਦੇਖੋਗੇ ਆਹ ਇਹ ਵੀ ਵੀਡੀਓ ਰਹਿਣੀ ਨਹੀਂ, ਉਹਨਾਂ ਦਾ ਪੇਜ ਡਾਉਣਗੇ, ਜਾਂ ਉਦੋਂ ਅੱਗੇ ਵੀ ਕਰਨਗੇ, ਹੋ ਸਕਦਾ ਕੱਲ੍ਹ ਨੂੰ ਮੇਰੇ ਤੋਂ ਮੁਕੱਦਮਾ ਦਰਜ ਕਰਕੇ ਵੀ ਇਹ ਭੜਕਾਹਟ ਪੈਦਾ ਕਰ ਰਿਹਾ ਜੀ, ਆਹ ਪੈਦਾ ਕਰ ਰਿਹਾ, ਇਹੋ ਜਿਹੀ ਇਹ ਚਾਲ ਵੀ ਚੱਲਣ ਦੀ ਕੋਸ਼ਿਸ਼ ਕਰ। ਪਰ ਪੰਜਾਬੀ ਤੁਹਾਨੂੰ ਇਹ ਗੱਲ ਕਹਿ ਦਿੰਦਾ ਕਿ ਯਾਰ ਇੱਥੇ ਬੋਲਣ ਵਾਲੇ ਬਹੁਤ ਥੋੜ੍ਹੇ ਰਹੇ, ਬਹੁਤ ਥੋੜ੍ਹੇ ਬੰਦੇ ਰਹੇ ਬੋਲਣ ਵਾਲੇ, ਆਪਣੇ ਬੋਲਣ ਵਾਲੇ ਬੰਦਿਆਂ ਦਾ, ਆਪਣੇ ਹੱਕ ਦੀ ਗੱਲ ਕਰਨ ਵਾਲੇ ਬੰਦਿਆਂ ਦਾ ਸਾਥ ਦੇ। ਇੱਥੇ ਲਾਰਸ ਬਿਸ਼ਨੋਈ ਵਰਗੇ ਨੇ ਸ਼ਰੇਆਮ ਜੇਲ੍ਹਾਂ 'ਚ ਇੰਟਰਵਿਊ ਹੁੰਦੀਆਂ ਨੇ, ਹਾਲੇ ਤੱਕ ਉਹ ਇੰਟਰਵਿਊ ਯੂਟਿਊਬ ਉੱਤੇ ਵੀ ਫੇਸਬੁੱਕਾਂ ਦੇ ਉੱਤੇ ਘੁੰਮਦੀ ਹੈ, ਕੋਈ ਡਿਲੀਟ ਨਹੀਂ ਹੁੰਦੀ, ਉਵੇਂ ਚੱਲ ਰਹੀ ਹੈ। ਹਾਲੇ ਤੱਕ ਸਰਕਾਰ ਨੂੰ ਲਾਰਸ ਬਿਸ਼ਨੋਈ ਦੀ ਜੇਲ੍ਹ ਨਹੀਂ ਪਤਾ ਲੱਗੀ
ये केड़ी जेल च इंटरव्यू कर गया। हाले तक उसकी कोई पुछगिछ नहीं हुई, पर इत्थे फड़फड़ पत्रकारां नूं नौजवानां नूं पता नहीं किन्ने क पंजाब दे बंदे जिहड़े इन्हां ने नजायज़ झूठे मुकदमे दे विच बंद कर रहे जां डरा रहे धमका रहे आ। कोई बंदा टिप्पणी करदा है, कोई गलबात सांझी करदा, कोई पोस्ट, कोई वीडियो, उहनूं किवें चक के इह उहनूं डरा के थाणे ते लिजा के एक दहशत दा माहौल पैदा कीता जांदा। इस करके तुहानूं कहना चाहुंदा कि ये जिहड़ियां करतूतां कर रहे ने ये भवंत सिंह ये बहुत वड्डे भुलेखे दी गल है। तूं हुण तां खैण भी अकाल तख्त साहब दे नाल लग गया। अकाल तख्त महान है, सिख कौम की शान है, ये भुलेखे इस तख्त दे नाल जिन्हें जिन्हें भी पंगा लिया वह मिट्टी च मिलिया, वो खाक होया, वह बर्बाद होया। इत्थे शेरे पंजाब महाराज रणजीत सिंह वर्गां नूं भी आके झुकना पिया सी ते जिहदे नाल तूं खैना है ये दिमाग दे विचों भुलेखा कढ दे अपना। क्योंकि असी मनदे हां, असी इस गल नाल भी सहमत हां, सारी दुनिया नूं पता है अकाल तख्त साहब दे जहेदार बादलों दे गीजे चो निकलते रहे, बादलों के लिफाफे च निकलते रहे हैं। पर जो फैसला अकाल तख्त साहब दे जहेदार ने अपनी कौम नाल खड़ के किया, जो उन्होंने ऐलान किया कि असी पंजाब की जवानी जिहड़ी तुसीं दहशत दे विच डरा के जवानों नौजवानों नूं जो NSA ला के उत्थे छट्टिया सामने जेलां ले जा के तो जो इत्थे तुसीं फड़ोफड़ी कर रहे हैं उहदे लई जिहड़ा अकाल तख्त साहब दे जहेदार का बयान आया शलाघायोग बयान जिहदे मर्जी जेब चों निकलिया होवे, पर जो उन्होंने ये फैसला लिया असी अकाल तख्त साहब की मर्यादा अकाल तख्त साहब दे उस मर्यादा कायम रखना ये हर सिख का फर्ज है। सो जिहड़ियां गल्लां ते तूं आ गया ना ये बहुत ये बुचड़पने वालियां गल्लां ने। अज तक ये भी सुनने च आया BBC जिहड़ा पंजाबी दा उहनां दा पेज सी भी आपदे विचों बंद कर दिता गया। मिंटू गुरूसरीए का पेज उहदी जिहड़ी ID है वह उड़ा दित्ती गई। जिन्नियां वीडियो तुसीं पंजाब दे लोको अज चक के देख लो, कोई भी तुहानूं वीडियो पिछले दसां दी किसे चैनल दे उत्ते किसे पेज दे उत्ते सब थां इन्हां ने चकतियां डाह। ये तानाशाही नहीं है, धक्केशाही नहीं, जुल्म नहीं, तो होर की है। आवाज नूं दबना, आवाज नूं बंद करना, किहड़े जमाने किहड़े दौर च असीं जी रहे हां। ये दहशत दा माहौल, डर दा माहौल जिहड़ा पैदा कर, ते मैं लोकां नूं अपील करदा कि जो जहेदार साहब वल्लों हुक्म ने अकाल तख्त साहब दे वल्लों उस अकाल तख्त साहब की मर्यादा नूं असीं ध्यान च रख के उन्हां हुक्मां नूं असीं मन्नना साडा फर्ज बनता। जो धक्केशाही कर रहे ने लगातार, जो करदार कुशी सिखां दी पूरी दुनिया दे विच कीती गई, जो बदनामी, जो कलंक सिखां दे मत्थे पूरे भारत दे विच लाया गया इत्थों दे गोदी मीडिया द्वारा, इन्हां द्वारा सारा रल मिल के जो इत्थे प्रापेगंडा कीता गया। हुण तुहानूं मैं होर गल दस दिना, चैनल वालिओ तुसीं भी ध्यान मारो, अज इस गल की भी परख होनी आ कि किहड़ा पंजाब नाल खड़िया, किहड़ा अपने लोकां नाल खड़ा ते किहड़ा उहनां दे विरुद्ध खड़ा। अज तुसीं चक चक के एक फोटो आ जिहड़ी उह किसे पता नहीं किसे कुड़ी दी पता नहीं किहदी आ, उह लगातार तुसीं उहनूं चला रहे हो, वायरल कर रहे हो। ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ। ਬਾਕੀ ਤੁਹਾਨੂੰ ਥੱਲੇ ਤੁਹਾਨੂੰ ਲੋਕ ਹੀ ਦੱਸ ਦਿੰਦੇ ਹੋਣੇ ਆ ਕਿ ਜੋ ਖੰਡ ਤੁਹਾਨੂੰ ਪੈਂਦੀ ਹੈ, ਜੋ ਤੁਸੀਂ ਲਗਾਤਾਰ ਇੱਕ ਇਹ ਜੋ ਮੀਡੀਆ ਟ੍ਰਾਇਲ ਤੁਸੀਂ ਚਲਾ ਰਹੇ ਹੋ ਇਹ ਚੰਗੀਆਂ ਗੱਲਾਂ ਕਰ ਰਹੇ ਹੋ। ਇਹ ਕਿਸੇ ਦੇ ਮਿੱਤ ਨਹੀਂ, ਕਿਸੇ ਦੇ ਸਕੇ ਨਹੀਂ, ਘੱਟੋ ਘੱਟ ਯਾਰ ਆਪਦੀ ਜ਼ਮੀਰ ਨੂੰ ਤਾਂ ਮਾੜਾ ਮੋਟਾ ਤੁਹਾਨੂੰ ਇਹ ਉਹਦੇ ਨਾਲ ਲਾਹਨਤਾਂ ਪਾਵੇ, ਤੁਹਾਡੀ ਜ਼ਮੀਰ ਤੁਹਾਡੀ ਜ਼ਮੀਰ ਨੇ ਤੁਹਾਨੂੰ ਲਾਹਨਤਾਂ ਪਾਉਣੀਆਂ ਨੇ ਕਿ ਅਸੀਂ ਸੱਚ ਨਹੀਂ ਸੱਚ ਨੂੰ ਦਬਾ ਕੇ ਰੱਖਿਆ ਤੇ ਝੂਠ ਨੂੰ ਸੱਚ ਬਣਾ ਕੇ ਲੋਕਾਂ ਦੇ ਅੱਗੇ ਪੇਸ਼ ਕਰਦੇ ਹੋ ਜੋ ਲਗਾਤਾਰ ਤੁਸੀਂ ਕਰ ਰਹੇ ਹੋ। ਇਹ ਚੰਗਾ ਨਹੀਂ ਕਰ ਰਹੇ ਪੰਜਾਬ ਦੇ ਲੋਕ, ਤੇ ਪੰਜਾਬ ਦੇ ਲੋਕੋ ਤੁਹਾਨੂੰ ਵੀ ਕਹਿਣਾ ਚਾਹੁੰਦਾ ਇਹ ਮੀਡੀਆ ਵਾਲਿਆਂ ਨੂੰ ਵੀ ਹੁਣ ਪਛਾਣ ਕੇ ਰੱਖੋ, ਇਹ ਵੀ ਪੂਰੀ ਨਿਗਾਹ ਰੱਖਿਓ ਕਿ ਇਹ ਤੁਹਾਡੇ ਨਾਲ ਕਿੱਥੇ ਖੜੇ ਨੇ ਤੇ ਕਿਹੜੇ ਪੱਖ ਤੇ ਖੜੇ ਨੇ, ਇਕੱਲੇ ਪੈਸਾ ਕਮਾਉਣ ਵਾਲੇ ਨੇ ਜਾਂ ਇਹ ਇਹਨੇ ਦਬਣ ਵਾਲੇ ਨੇ। ਜੇ ਸਾਰਾ ਮੀਡੀਆ ਪੰਜਾਬ ਦਾ ਇਕੱਠਾ ਹੋ ਜਾਂਦਾ, ਸਾਰਾ ਮੀਡੀਆ ਪੰਜਾਬ ਦਾ ਸਰਕਾਰ ਦਾ ਬਾਈਕਾਟ ਕਰੇ ਵੀ ਤੁਸੀਂ ਜੋ ਜ਼ੁਲਮ ਕੀਤਾ, ਤੁਸੀਂ KTV ਵਾਲਾ ਆਪਣਾ ਮੁੰਡਾ ਜਿਹੜਾ ਜਗਸੀਰ ਹੈ
ਉਹਦੇ ਘਰ ਵਾਲੀ ਨੂੰ ਉਹਨੂੰ ਬੁਲਾ ਕੇ ਥਾਣੇ ਦੇ ਵਿੱਚ ਪੁੱਛਗਿੱਛ ਕੀਤੀ ਹੈ, ਜਲੀਲ ਕੀਤਾ, ਕਹਿੰਦਾ ਮੋਬਾਈਲ ਫੜ ਕੇ ਰੱਖੇ ਗਏ ਹੈ। ਹਰਪਾਲ ਪੰਨੂ ਦੇ ਪਰਚਾ, ਹਰਪਾਲ ਮੱਖੂ ਦੇ ਪਰਚਾ, ਦੂਜਾ ਉਹਦੇ ਪਿਓ 75 ਸਾਲ ਦੀ ਉਮਰ ਦੇ ਬੰਦੇ ਦੇ ਪਰਚਾ, 63-7 ਦੇ ਪਰਚੇ, ਗੁਰਸ਼ਰਨ ਕੌਰ ਕੁੜੀ ਮਾਨਸਾਲੀ ਉਹਦੇ ਘਰੇ ਪੁਲਿਸ ਜਾ ਕੇ ਧਮਕਾਉਂਦੀ ਹੈ, ਥਲੀ ਦੇ ਪੇਜ ਬੰਦ ਕਰਤੇ, ਮਿੰਟੂ ਵਰਗਿਆਂ ਦੇ ਪੇਜ ਬੰਦ ਕਰਤੇ ਗੁਰੂ ਸਰੀਆਂ ਦੇ, ਕਿੰਨੇ ਪੱਤਰਕਾਰਾਂ ਦੇ ਹੋਰ ਘਰਾਂ ਚ ਪੁਲਿਸ ਗਿਆ, ਰਤਨ ਦੀ ਜਿਹੜਾ ਧਾਲੀ ਵਾਲਾ ਇਹਦੇ ਘਰੇ ਪੁਲਿਸ ਆਈ ਆ, ਹਰ ਇੱਕ ਬੰਦੇ ਨੂੰ ਧਮਕਾ ਰਹੀ ਹੈ ਜੇ ਪੁਲਿਸ ਕਿਸੇ ਵੀ ਵਿੰਗੇ ਟੇਢੇ ਢੰਗ ਦੇ ਨਾਲ। ਕੀ ਪੂਰੇ ਮੀਡੀਆ ਦਾ ਫਰਜ਼ ਨਹੀਂ ਬਣਦਾ ਪੰਜਾਬ ਦਾ, ਜਿਹੜਾ ਮੀਡੀਆ ਆਪਣੇ ਆਪ ਨੂੰ ਸੋ ਕਾਲਡ ਮੀਡੀਆ ਤੁਸੀਂ ਕਹਾਉਂਦੇ ਹੋ, ਹੈ ਅਖੌਤੀ ਮੀਡੀਆ ਹੀ ਆ, ਆਪਣੇ ਆਪ ਨੂੰ ਬੜੇ ਨਿਰਪੱਖ ਮੀਡੀਆ ਕਹਾਉਂਦੇ ਹਾਂ ਕਿ ਅਸੀਂ ਬੜਾ ਲੋਕਾਂ ਦੇ ਵਿੱਚ ਅਸੀਂ ਬੜੀ ਨਿਰਪੱਖਤਾ ਦੇ ਨਾਲ ਅਸੀਂ ਪੇਸ਼ ਕਰ ਰਹੇ ਹਾਂ ਜੀ ਜੋ ਸੱਚਾਈ ਹੈ। ਕੀ ਪੇਸ਼ ਕਰ ਰਹੇ ਹੋ ਤੁਸੀਂ? ਤੁਹਾਡਾ ਫਰਜ਼ ਨਹੀਂ ਬਣਦਾ ਜੀ ਪੂਰੇ ਆਪਣੇ ਲੋਕਾਂ ਨਾਲ ਆ ਕੇ ਖੜਦੇ। ਬਾਰੀ ਤੁਹਾਡੀ ਵੀ ਆਉਣੀ ਹੈ, ਇੱਥੇ ਬਖਸ਼ਿਆ ਕੋਈ ਵੀ ਨਹੀਂ ਜਾਣਾ। ਇਹ ਦੌਰ ਬੜਾ ਖਤਰਨਾਕ ਆ, ਸਭ ਤੋਂ ਮਾੜਾ ਹੁੰਦਾ ਆਵਾਜ਼ਾਂ ਨੂੰ ਦੱਬਣਾ, ਬੋਲਣ ਦਾ ਹੱਕ ਹੀ ਖੋਲਣਾ। ਯਾਰ ਕਮਾਲ ਦੀ ਗੱਲ ਆ, ਅਸੀਂ ਹੁਣ ਗੱਲ ਕਰ ਰਹੇ ਹਾਂ, ਜੇ ਮੈਂ ਗਲਤ ਗੱਲ ਕਰ ਰਿਹਾ, ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਭਗਤ ਸਿੰਘ ਮਾਨ ਨੂੰ ਪੁੱਛਣਾ, ਜੇ ਮੈਂ ਗਲਤ ਗੱਲ ਕਰ ਰਿਹਾ, ਮੈਂ ਮੱਖੂ ਵਾਲੇ ਥਾਣੇ ਦੀ ਗੱਲ ਗਲਤ ਕਰ ਰਿਹਾ, ਆ ਮੱਖੂ ਵਾਲੀ ਜਿਹੜੀ FIR ਹੋਈ ਹੈ 43 ਨੰਬਰ 63-15-307 ਦੇ ਪਰਚੇ, ਮੈਂ ਗਲਤ ਕਰ ਰਿਹਾ ਤਾਂ ਮੈਂ ਕਾਰਵਾਈ ਕਰ, ਨਹੀਂ ਗੱਡੀਆਂ ਭੰਨੀਆਂ, ਨਹੀਂ ਲੋਕ ਕੁੱਟੇ, ਨਹੀਂ ਅਥਰੂ ਗੈਸ ਉੱਥੇ ਚਲਾਈ, ਨਹੀਂ ਲੋਕਾਂ ਨੇ ਮੈਲ ਫੜ ਪਾਣੀ ਸਿੱਟੇ, ਤਾਂ ਮੈਂ ਗਲਤ ਕਰਾਂ, ਮੈਂ ਕਾਰਵਾਈ ਕਰੋ। ਜੋ ਤੁਸੀਂ ਕਿਰਦਾਰ ਕੁਸ਼ੀ ਕੀਤੀ, ਜੋ ਦਾਗ ਤੁਸੀਂ ਮੱਥੇ ਤੇ ਕਲੰਕ ਲਾਇਆ, ਜੋ ਬਦਨਾਮ ਪੂਰੀ ਦੁਨੀਆਂ ਨੇ ਕੌਮ ਨੂੰ ਕੀਤਾ, ਇਹ ਗਲਤ ਬੋਲ ਰਹੇ ਹਾਂ ਅਸੀਂ? ਤੁਸੀਂ ਬਿਨਾਂ ਗੱਲ ਤੋਂ ਜਿਹੜੇ ਵੀ ਮੁੰਡਿਆਂ ਨੂੰ ਚੱਕ ਕੇ ਮਾੜੀ ਮੋਟੀ ਕੋਈ ਫੋਟੋ ਕਰਾ ਲਈ, ਕਿਸੇ ਨੇ ਕੋਈ ਟਿੱਪਣੀ ਕਰਤੀ, ਉਹਨਾਂ ਨੂੰ ਚੱਕ ਚੱਕ ਕੇ ਥਾਣੇ 'ਤੇ ਲਿਜਾ ਕੇ ਜਲੀਲ ਕਰਕੇ ਮੁੜ ਕੇ ਵੀਡੀਓ ਪਵਾ ਕੇ ਲੋਕਾਂ ਦੇ ਵਿੱਚ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਹਾਂ ਜੀ ਇੱਕ ਮੈਂ ਮੁੰਡੇ ਦੀ ਵੀਡੀਓ ਸੁਣੀ, ਉਹਦੀ ਮਾਂ ਬੈਠੀ ਹੈ ਕੋਲੇ, ਇੱਕ ਸੱਚੋ ਬੋਲ ਰਿਹਾ ਕਿ ਉਹ ਮਾਤਾ ਵਿਚਾਰੀ ਡਰੀ ਹੋਈ, ਜਿਵੇਂ ਕਹਿੰਦੇ ਹੋਵੇ ਬੁਲਾਈ ਗਏ, ਜਿਵੇਂ ਬੁਲਾਈ ਗਏ ਮੈਂ ਬੋਲੀ ਜਾਂਦੀ ਹੈ ਕਿ ਠੀਕ ਆ, ਸਾਨੂੰ ਸਾਹਿਬ ਨੇ ਬਹੁਤ ਚੰਗੀ ਤਰ੍ਹਾਂ ਸਮਝਾ ਕੇ ਸਾਨੂੰ ਛੱਡਤਾ ਜੀ, ਗਾਂ ਨੂੰ ਅਸੀਂ ਕੋਈ ਟਿੱਪਣੀ ਨਹੀਂ ਕਰਾਂਗੇ। ਕਮਾਲ ਆ ਯਾਰ, ਇਹ ਤਾਂ ਬੰਦੇ ਦਾ ਅਧਿਕਾਰ ਆ ਯਾਰ, ਇਹਦਾ ਸੰਵਿਧਾਨ ਵੀ ਅਧਿਕਾਰ ਦਿੰਦਾ ਸਾਨੂੰ ਬੋਲਣ ਦਾ, ਕੁਛ ਲਿਖਣ ਦਾ। ਤੁਸੀਂ ਜੇ ਕੋਈ ਬੰਦਾ ਟਿੱਪਣੀ ਕਰਦਾ, ਆਪਦੇ ਖਿਆਲਾਂ ਦਾ ਪ੍ਰਗਟਾਵਾ ਕਰਦਾ ਮੀਡੀਆ ਤੇ ਬੈਠ ਕੇ, ਤੁਸੀਂ ਉਹ ਵੀ ਦੱਬ ਦਿਓਗੇ? ਪਿੱਛੇ ਤੁਸੀਂ ਸਾਰੇ ਵੀਡੀਓ ਦੇਖੋ, ਚੱਲ ਰਹੀ ਹੈ ਲਗਾਤਾਰ, ਇੱਕ ਮਾਂ ਥਾਣੇ 'ਚ ਬੈਠੀ ਹੈ, ਉਹ ਨਾਲ ਦੇ SHO ਉਹ ਕਹਿੰਦੀ ਇਹ ਵਿਚਾਰੀ ਮਿੰਤ ਕਰਦੀ, ਕਹਿੰਦੀ ਬਹੁਤ ਵਧੀਆ ਜੀ, ਸਾਡੇ ਸਾਹਿਬ ਨੇ ਸਾਡਾ ਜਵਾਬ ਛੋਟਾ ਸੀ ਉਮਰ ਦਾ ਨੂੰ ਸਮਝਾ ਕੇ ਛੱਡਤਾ, ਜਾਣੇ ਲੋਕਾਂ ਦੇ ਵਿੱਚ ਡਰ ਕੀ ਕੀਤਾ ਸੀ ਵੀ ਉਹਨੇ ਸਿਰਫ ਇੱਕ ਸੁਨੇਹਾ ਲਿਖਿਆ, ਕੋਈ ਟਿੱਪਣੀ ਲਿਖੀ ਹੈ, ਇੰਨੀ ਗੱਲ ਤੇ ਇੱਕ ਉਸ ਬੱਚੇ ਦੀ ਮਾਂ ਨੂੰ ਬੁਲਾ ਕੇ ਜਲੀਲ ਕਰਨਾ, ਉਹਦੀ ਵੀਡੀਓ ਬਣਾ ਕੇ ਵਾਇਰਲ ਕਰਨਾ ਵੀ ਹਾਂ ਇਹ ਹੁਣ ਆ ਕੇ ਮਾਫੀ ਮੰਗ ਗਿਆ। ਲਿਖਣ ਦਾ, ਬੋਲਣ ਦਾ, ਸਾਹ ਲੈਣ ਦਾ ਅਧਿਕਾਰ ਵੀ ਤੁਸੀਂ ਖੋ ਰਹੇ ਹੋ ਲੋਕਾਂ ਤੋਂ ਯਾਰ, ਲੋਕੋ ਪੰਜਾਬ ਦੇ, ਇਹ ਸਾਡੇ ਲਈ ਬੜਾ ਖਤਰਨਾਕ ਆ। ਜਿੰਨਾ ਡਰਾਂਗੇ, ਜਿੰਨਾ ਦਵਾਂਗੇ, ਇਹ ਮੈਨੂੰ ਤਾਂ ਪਤਾ ਮੈਨੂੰ ਭੁਗਤਣੀਆਂ ਪੈਣੀਆਂ ਮੇਰੇ ਖਿਲਾਫ਼, ਤਾਂ ਹੋ ਸਕਦਾ ਕੋਈ ਕੱਲ੍ਹ ਨੂੰ ਕੋਈ ਇਹੋ ਜਿਹਾ ਇਲਜ਼ਾਮ ਲਾ ਕੇ, ਕੋਈ ਨਾ ਕਿਸੇ ਕਿਸੇ ਨਾ ਕਹਾਣੀ ਨਾ ਜੋੜ ਕੇ, ਜਿਵੇਂ ਪਹਿਲਾਂ ਮੇਰੇ ਤੰਨੇ ਨੇ ਉਹ ਹਰੀਕੇ ਪੱਤਨ ਤਰਨ ਤਾਰਨ ਪਰਚਾ ਦਿੱਤਾ ਸੀਗਾ ਵੀ ਇਹ ਚੱਟਿਆਂ ਨਾਲ ਸੰਬੰਧ ਹੈ, ਇਹਦੇ ਇਹਦੇ ਨਾਲ ਇਹ ਆਪਣੇ ਫਰੋਤੀਆਂ ਵਾਲੇ ਨਾਲ ਸੰਬੰਧ ਹੈ, ਫਰੋਤੀਆਂ ਲੈਂਦਾ। ਹੋ ਸਕਦਾ ਕੋਈ ਇਹੋ ਜਿਹੀ FIR ਮੇਰੇ ਖਿਲਾਫ਼ ਕੱਟੀ ਬੈਠੇ ਹੋਣ, ਇਹ ਤਿਆਰੀ ਕਰੀ ਬੈਠੇ ਹੋਣ, ਉਹ ਰੜਕਦਾ ਮੈਨੂੰ ਹੀ ਪਤਾ ਮੇਰੇ ਅੱਖ 'ਚ। ਪਰ ਜਿੰਨਾ ਚਿਰ ਸਾਹ ਨੇ ਨਾ, ਓਨਾ ਚਿਰ ਤਾਂ ਇਹ ਤਾਂ ਆਵਾਜ਼, ਇਹ ਜ਼ਾਲਮ ਹਕੂਮਤ ਗੱਲ ਯਾਦ ਰੱਖੀ, ਇਹ ਆਵਾਜ਼ ਤਾਂ ਸਿਵਿਆਂ ਦੇ ਵਿੱਚੋਂ ਵੀ ਨਾ, ਆਪਣੀ ਧਰਤੀ ਮਾਂ ਦੀ ਗੋਦ ਦੇ ਵਿੱਚੋਂ ਵੀ ਬੋਲੂਗੀ। ਇਹ ਤਾਂ ਕਰਜ਼ੇ ਚੁਕਾ ਰਹੇ ਹਾਂ ਬਈ, ਇਹ ਤਾਂ ਕਰਜ਼ੇ ਚੁਕਾ ਰਹੇ ਹਾਂ ਪੰਜਾਬੀਓ, ਆਪਣੀ ਮਾਂ ਦਾ। ਮੈਂ ਵੀ ਤੁਹਾਡੇ ਵਾਂਗੂ ਚੁੱਪ ਕਰਕੇ ਬਹਿ ਸਕਦਾ ਸੀ, ਮੈਂ ਵੀ ਚੁੱਪ ਕਰ ਜਾਂਦਾ ਵੀ ਆਪਾਂ ਕੀ ਲੈਣਾ, ਆਪਾਂ ਕਿਉਂ ਪੰਗਾ ਲੈਣਾ, ਐਡਾ ਵੱਡਾ ਅੱਗ ਮੱਚ ਰਹੀ ਹੈ, ਕੋਈ ਨਹੀਂ ਬੰਦਾ ਬੋਲਿਆ ਉਸ ਮੱਚਦੀ ਅੱਗ ਦੇ ਵਿੱਚ। ਪਰ ਨਹੀਂ ਬਈ, ਜ਼ਮੀਰ ਨੇ ਅੱਗ ਨਹੀਂ ਦਿੱਤੀ ਵੀ ਨਹੀਂ ਯਾਰ, ਰੱਖਾ ਸਿਆ ਆਪਣੇ ਆਪ ਨੂੰ ਮੂੰਹ ਦਿਖਾਉਣ ਜੋਗਰਾ ਨਹੀਂ, ਆਪਣੀਆਂ ਨਜ਼ਰਾਂ 'ਚੋਂ ਗਰਜੇ ਨੇ ਜੇ ਅੱਜ ਨਾ ਬੋਲਿਆ, ਲੱਖ ਲਾਹਣ ਤਾਂ ਫਿਰ ਤੇਰੇ ਇੱਥੇ ਪੈਦਾ ਹੋਣ 'ਤੇ। ਤੂੰ ਦੁੱਲਿਆਂ ਦਾ ਵਾਰਸ ਹੈ, ਜੱਗਿਆਂ ਦਾ ਵਾਰਸ ਹੈ, ਬੰਦਾ ਸਿੰਘ ਬਹਾਦਰ ਦਾ ਵਾਰਸ ਹੈ, ਸ਼ੇਰੇ ਪੰਜਾਬ ਦਾ ਵਾਰਸ ਹੈ। ਜੇ ਇਹ ਗੱਲਾਂ ਕਰਕੇ ਤੂੰ ਚੁੱਪ ਕਰ ਗਿਆ ਤਾਂ ਫਿਰ ਤੇਰੀ ਸਮਝ ਲਾ ਅੱਜ ਹੀ ਮੌਤ ਹੋ, ਇਸ ਕਰਕੇ ਚੁੱਪ ਨਹੀਂ ਕਰਦਾ। ਭੁੱਲ ਜਾ ਜਿੰਨੀਆਂ ਮਰਜ਼ੀ ਭਵੰਤ ਸਿਆਂ, ਜਿੰਨੀਆਂ ਮਰਜ਼ੀ ਵੀਡੀਓ ਡਿਲੀਟ ਕਰਾ, ਜਿੰਨੇ ਮਰਜ਼ੀ ਤੂੰ ਮੇਰੇ ਦੇ ਪੇਜ ਬੰਦ ਕਰਾ ਦੇ, ਪਰਚਾ ਦੇਣਾ ਪਰਚਾ ਦੇ ਲਾ, ਆਵਾਜ਼ ਨਹੀਂ ਬੰਦ ਕਰ ਸਕਦਾ। ਇਹੀ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕੋ, ਆਵਾਜ਼ ਬਣੋ ਯਾਰ, ਆਪਣੇ ਪੰਜਾਬ ਦੀ ਆਵਾਜ਼, ਆਪਣੇ ਆਉਣ ਵਾਲੀਆਂ ਨਸਲਾਂ ਦੀ ਆਵਾਜ਼ ਬਣੋ, ਆਪਣੇ ਜਿਹੜੇ ਸਾਡੇ ਨੌਜਵਾਨ ਵਿਚਾਰੇ ਫੜ ਫੜ ਅੱਜ ਹੀ ਅਸੀਂ ਇੱਥੇ ਬਾਬਾ ਹਰਦੀਪ ਸਿੰਘ ਵਰਗੇ ਜਾ ਕੇ ਛੜਾ ਕੇ ਲਿਆਏ ਸਾਡੇ ਬੰਦੇ ਨਾਲ ਦੇ ਮਾਨਸਾ ਜਿਹੜੇ ਫੜੇ ਹੋਏ ਸੀਗੇ ਮੁੰਡੇ ਚੌਕੇ ਪਿੰਡ ਦੇ ਕੁਸਤਰਵੰਡੀ ਦੇ ਫੜੇ ਹੋਏ ਸੀ, ਸਾਡਾ ਫਰਜ਼ ਬਣਦਾ ਨਾਲ ਫੜਨ ਦਾ। ਏਡੀ ਵੀ ਕਿਹੜੀ ਆਫਤ ਆ ਗਈ ਹੈ ਕੁਆਂਸਿਆਂ,
फिर कहना खहना अकाल तख्त साह दे नाल खहना बड़े खह खह के तुर गए। इस दे नाल अकाली दरानी वर्गे भी खह के तुर गए, मस्से रंगड़ वर्गे भी खहे सी, इंदरा वर्गे भी खहे सी, खहे इहदे नाल आ के। तू भी खहना जिहड़ा ट्वीट करदा ना खहना, हक नहीं जे तू कहना है कि जहेदार नूं हक नहीं हैगा, जहेदार नूं तैनूं मैं पुछना चाहुंदा, तू कहना भी तुहानूं बोलण दा अपना जहेदार साहब तुसीं बोलो बेअदबियां ते, तुसीं बोलो ग्रंथ साहब जिहड़े ओहदे बारे बेअदबी होई आ, जिहड़े ग्रंथ साहब हाले तक मिले नहीं उहनां दे अंग ओहदे बारे बोलो, तू कि इंसाफ देता बई। तू खाना पूर्ति करके कला ड्रामा रच के बादलों नूं कला नामजद करके चलाण दे विच की करता तू, एक नूं दबेंगा इत्थे हजारां उठणगे लखां उठणगे। इधर भुलेख है जिहड़ी कुर्सी ते तू बैठा ना, इस कुर्सी ते बहुत आ के तुर गए, बहुतां ने आउणा है। इत्थे कदे बादल वी बैठ के कहिंदे हुंदे सी 25 साल राज करांगे, जो मर्जी धक्के नाल नजायज चक चक परचे लोकां दे पाई जांदे सी, किथे अज भाल नहीं सी आउंदे। ओह लोको, तुहानूं मैं गल कहना चाहुंदा, ओह गल सुण लो, ओह असीं तां साडी तां मत ही इन्नी का होए, कल इत्थे आके छत ते खड़ के ये बोल गया भंसियों, उत्थे असीं खुश होए फिरदे हां बड़ा मुख्यमंत्री आ, गड्डी दी छत ते खड़ के बोली जांदा। कई तां इहो जे सज्जण मैनूं मिले, ओह यार पहला मुख्यमंत्री है जिहनूं कोले खड़ के मिले आं, ओह इही दा ड्रामे करदा। उत्थे इक कहानी सुना गया सानूं, ਉਹ ਜਿਹੜੀ ਸੁਣਾਈ ਕਈ ਵਾਰੀ ਗਈ ਵੀ ਸੁਣਾਈ ਹੈ ਕਿ ਜੀ ਉਹ ਕਿਸੇ ਸੇਠ ਦੀ ਹੱਟ ਦੇ ਵਿੱਚ ਕੋਈ ਬੰਦਾ ਆ ਗਿਆ, ਉਹਨੇ ਮਖਿਆਲ ਚੱਟ ਲਿਆ ਜੀ, ਮਖਿਆਲ ਦੇ ਉੱਤੇ ਪਤਾ ਨਹੀਂ ਕਹਿੰਦਾ ਹੁੰਦਾ ਕਿਰਲੀ ਆ ਗਈ ਜੀ, ਕਿਰਲੀ ਮਗਰ ਬਿੱਲੀ ਆ ਗਈ ਜੀ, ਬਿੱਲੀ ਮਗਰ ਪਤਾ ਨਹੀਂ ਕੁੱਤਾ ਪੈ ਗਿਆ ਜੀ, ਕੁੱਤਾ ਜੀ ਉਹ ਬਾਣੀਏ ਨੇ ਮਾਰਤਾ ਜੀ, ਸੇਠ ਨੇ ਉਹ ਕੁੱਤੇ ਵਾਲੇ ਨੇ ਬਾਣੀਏ ਦੇ ਸਿਰ ਚੱਟ ਮਾਰੀ ਜੀ, ਉਹ ਮਾਰਤਾ ਜੀ, ਉਹ ਕਹਾਣੀ ਜੀ ਵੀ ਸੁਣਾ ਕੇ ਗਿਆ। ਇੱਕ ਲੋਕ ਉਹਦੇ ਤਾੜੀਆਂ ਪਾਈ ਜਾਂਦੇ, ਇਹ ਕੋਲ ਹੈ ਹੀ ਕਹਾਣੀਆਂ ਦੇ ਚੁਟਕਲੇ ਨੇ। ਸਭ ਪੰਜਾਬ ਆਪਦੇ ਨਾਲ ਖੜ, ਪੰਜਾਬ ਦੇ ਨਾਲ ਤੈਨੂੰ 92 ਜਿੱਤਾ ਕੇ ਦਿੱਤੇ ਆ, ਆਵਾਜ਼ਾਂ ਨਾ ਦੱਬ, ਦਬਾ ਨਾ, ਡਰਾ ਨਾ ਲੋਕਾਂ ਨੂੰ। ਇਹ ਡਰਾਏ ਲੋਕ ਇੰਨਾ ਨਹੀਂ ਦੱਬਦੇ ਹੁੰਦੇ, ਜਿੰਨਾ ਸਪਰਿੰਗ ਹੈ, ਜਿੰਨਾ ਸਪਰਿੰਗ ਨੂੰ ਦੱਬੀ ਜਾਓਗੇ ਬੁੜ ਕੇ ਮੱਥੇ 'ਚ ਬੱਜੂ। ਲੋਕਾਂ ਦੇ ਸਬਰ ਦਾ ਇਮਤਿਹਾਨ ਨਾ ਲਓ, ਬਹੁਤ ਹੋ ਗਿਆ, ਬੜਾ ਕੁਛ ਤੁਸੀਂ ਚਲਾ ਕੇ ਦੇਖ ਲਓ। ਸੁਣਾ ਫਿਰ ਅਖੀਰ 'ਤੇ ਕਹਿਣਾ, ਤੁਹਾਨੂੰ ਅਪੀਲ ਕਰਦਾ, ਜਹੇਦਾਰ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਜਹੇਦਾਰ ਸਾਹਿਬ ਤੁਸੀਂ ਵਧੀਆ ਫੈਸਲਾ ਲਿਆ, ਬਿਲਕੁਲ NSA ਨੈਸ਼ਨਲ ਸਿਕਿਉਰਿਟੀ ਐਕਟ ਲਾਦਾ, ਕਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਬਣਦਾ ਜੀ, ਕਾਹਦਾ ਬਣਦਾ ਜੀ ਉਹਨਾਂ ਬੰਦਿਆਂ ਦਾ, ਕਿਉਂ ਕੋਈ ਇਨਸਾਫ, ਕਿਉਂ ਇਹਨਾਂ ਦਾ ਤੁਹਾਨੂੰ ਪਤਾ NSA ਲੱਗ ਗਿਆ ਸਾਲ, ਨਾ ਅਪੀਲ, ਨਾ ਦਲੀਲ, ਨਾ ਵਕੀਲ। ਇਹ ਦਹਿਸ਼ਤ ਪਾਈ ਜਾ, ਚੱਕ ਕੇ ਸਾਮ ਸਿੱਟ ਤੇ ਜੀ, ਦੱਸੋ ਹੱਕ ਨਹੀਂ ਸਾਡਾ ਬੋਲਣ ਦਾ ਯਾਰ, ਤੁਸੀਂ ਇਹਦਾ ਮਤਲਬ ਜੋ ਮਰਜ਼ੀ UAPL ਲਾਓ, NSA ਲਾਓ, ਜੋ ਮਰਜ਼ੀ ਲਾਓ, ਤੁਸੀਂ ਬੋਲ ਗਏ ਵੀ ਨਾ, ਜੋ ਮਰਜ਼ੀ ਧੱਕੇ ਕਰੀ ਜਾਓ। ਹੱਕ ਬਣਦਾ ਬਾਈ, ਅੱਜ ਆਪਣੀ ਆਵਾਜ਼ ਬਣਾ, ਆਪਣੇ ਨਾਲ ਲੋਕਾਂ ਦੇ ਖੜੋ। ਸੋ ਮੈਂ ਚਾਹੁੰਦਾ ਇਹ ਦੇਖ ਲਓ ਬਾਈ, ਛੇਤੀ ਛੇਤੀ ਮੇਰੀਆਂ ਗੱਲਾਂ ਸੁਣ ਲਓ, ਇਹਨਾਂ ਨੇ ਰਾ ਦੇਣੀ ਹੈ, ਪੇਜ ਵੀ ਡਾ ਦੇਣਾ, ਹੋ ਸਕਦਾ ਕੱਲ੍ਹ ਨੂੰ ਕੋਈ ਪਰਚਾ ਦੇ ਕੇ ਕਹਿ ਦੇਣ ਲਓ ਵੀ ਲੱਖਾ ਵੀ ਫੜ ਲਿਆ, ਲੱਖਾ ਇਹ ਸ਼ਾਮਿਲ ਸੀ ਜੀ, ਲੱਖਾ ਉਹ ਸ਼ਾਮਿਲ ਸੀ। ਕਹਾਣੀਆਂ ਤਾਂ ਤੁਹਾਨੂੰ ਦੇਖਦੀਆਂ ਰਹੀਆਂ ਨਹੀਂ, ਬਣਾ ਰਹੇ ਕੀ ਬਣਾ ਰਹੇ ਹੈ, ਉੱਥੇ CCTV ਆ ਗਈ ਜੀ, ਆਹ ਫੁੱਟ ਜਾ ਗਈ ਜੀ, ਆਹ ਫੁੱਟ ਜਾ ਗਈ, ਲਗਾਤਾਰ ਕਹਾਣੀਆਂ 10 ਦਿਨ ਤੋਂ ਆਪਾਂ ਇਹਦੇ ਸੁਣ ਰਹੇ ਚੱਲ ਰਹੀਆਂ ਨੇ। ਕਹਾਣੀ ਬਣਾਉਣੀ ਇਹਨਾਂ ਲਈ ਕਿੰਨੀ ਕੁ ਔਖੀ ਹੈ, ਪੁਲਿਸ ਲਈ, ਪ੍ਰਸ਼ਾਸਨ ਲਈ ਜਾਂ ਸਰਕਾਰਾਂ ਲਈ, ਜੋ ਮਰਜ਼ੀ ਮੜ ਦੇਣ। ਇਸ ਕਰਕੇ ਆਓ ਯਾਰ ਆਪਾਂ ਏਕੇ ਦੇ ਨਾਲ ਆਪਣੇ ਲੋਕਾਂ ਨਾਲ ਖੜ ਗਏ, ਆਪਣੇ ਪੰਜਾਬ ਨਾਲ ਖੜ ਗਏ, ਪੰਜਾਬ ਅਖੀਰ 'ਤੇ ਤੈਨੂੰ ਕਹਿੰਦਾ ਪੰਸਿਆਂ ਯਾਦ ਰੱਖੀ, ਸੱਤਾ ਦੇ ਗਰੂਰ 'ਚ ਚੂਰ ਹੈ ਤੂੰ, ਨਸ਼ਾ ਬੜਾ ਹੁੰਦਾ ਨਾ ਸੱਤਾ ਦਾ, ਪਾਵਰ ਦਾ ਨਸ਼ਾ ਬੜਾ ਹੁੰਦਾ, ਜਾਂ ਤੂੰ ਚੂਰ ਹੈ ਗਰੂਰ ਹੈ, ਅਤੇ ਜਾਂ ਫਿਰ ਤੇਰੀ ਸਕ੍ਰਿਪਟ ਕੋਈ ਦਿੱਲੀ ਵਾਲੇ ਲਿਖ ਕੇ ਭੇਜ ਦਿਆ ਕਿ ਲਓ ਜੀ ਮੁੱਖ ਮੰਤਰੀ ਸਾਹਿਬ ਆ ਬੋਲ ਦਿਓ, ਆਹ ਟਵੀਟ ਕਰ ਦਿਓ, ਜਾਂ ਬਿਆਨ ਦੇ ਦਿਓ, ਜਾਂ ਫਿਰ ਤੇਰੀ ਕੁੰਡਲੀ ਉੱਥੇ ਉਹਨਾਂ ਦੇ ਹੱਥ ਟੱਕਾ ਚੰਗਾ ਨਹੀਂ। ਇਹਨਾਂ ਲੋਕਾਂ ਨੇ ਤੈਨੂੰ ਅੱਖਾਂ 'ਤੇ ਬਿਠਾਇਆ, ਸਿਰ ਦਾ ਤਾਜ ਬਣਾਇਆ, ਤੈਨੂੰ ਰਾਜਾ ਬਣਾਇਆ ਸੂਬੇ ਦਾ, ਉਹਨਾਂ ਦੇ ਲੋਕ ਉਹਨਾਂ ਲੋਕਾਂ ਨੇ ਖੇਡਣਾ। ਸੋ ਦੇਖ ਲਓ ਭਰਾਵੋ ਜਿਹੜੀਆਂ ਵੀ ਮੈਂ ਗੱਲਾਂ ਕੀਤੀਆਂ ਨੇ, ਸੁਣ ਲਓ ਇਹਨਾਂ ਨੂੰ ਅਤੇ ਆਪਣੇ ਜਿਹਨ 'ਚ ਬਿਠਾ ਲਿਓ, ਜੋ ਜੋ ਮੈਂ ਜੇ ਜੋ ਜੋ ਇਹ ਕਰ ਰਿਹਾ ਮੈਂ ਉਹੀ ਇਹਦੇ ਨਾਲ ਸਾਂਝਾ ਕੀਤਾ। ਜੇ ਤੁਹਾਨੂੰ ਲੱਗਦਾ ਕਿ ਗੱਲਾਂ ਸਹੀ ਨੇ ਤਾਂ ਸੁਣ ਲਿਓ, ਇਹ ਪਤਾ ਨਹੀਂ ਤੜਕੇ ਨੂੰ ਵੀਡੀਓ ਉੱਡ ਜੇ, ਪਤਾ ਨਹੀਂ ਪੇਜ ਉੱਡ ਜੇ, ਉਡਾ ਰਹੇ ਆ ਪੇਜ ਪੂਜ ਸਭ ਉਡਾਈ ਤੁਰੇ ਜਾਂਦੇ ਆ, ਦੂਸਰਾ ਮੈਨੂੰ ਵੀ ਤੜਕੇ ਨੂੰ ਚੱਕ ਕੇ ਅੰਦਰ ਦੇ ਦੇਣ, ਕੋਈ ਪਤਾ ਨਹੀਂ।
पर मैं फिर कहना जिन्ना मैं जाना है अपने पंजाब अपने हकों की अपनी धरती मां लिए हमेशा आवाज़ जी बुलंद करूँगा तो हमेशा आवाज़ ही बनती है। वाहेगुरु जी का खालसा वाहेगुरु जी। फ्री सेवा फ्री सेवा। जी हाँ, पंजाबी भैणा ते भरावां लई एक सुनेहा अजिहा के जिसनूं पढ़ ते सुन तुसी बदल सकदे हो अपनी जिंदगी। इसनूं ना समझना कोई इश्तिहार। दुनिया भर दे विच तुसी घुम्मे होणे जोची मौलवियां तांत्रिकां ते बाबियां कोल, पर नहीं जे बणिया हल तां मैं करांगा तुहाडियां सारियां समस्यावां दे हल। परेशानी जिवें ਸਾਡਾ ਪਤੀ ਜਾਂ ਬੇਟਾ ਕਿਸੇ ਹੋਰ ਹੱਥਾਂ ਵਿੱਚ ਹੈ, ਘਰ ਵਿੱਚ ਕਲੇਸ਼ ਰਹਿੰਦਾ, ਬੱਚੇ ਮਨਮਾਨੀ ਕਰਦੇ ਨੇ, ਪਤੀ ਪਤਨੀ ਦੀ ਬਣਦੀ ਨਾ ਹੋਵੇ ਜਾਂ ਫਿਰ ਵਿਦੇਸ਼ ਦੇ ਵਿੱਚ ਪੱਕਾ ਹੋਣਾ ਹੋਵੇ, ਤੁਸੀਂ ਕਰਜ਼ੇ ਤੋਂ ਪਰੇਸ਼ਾਨ ਹੋ ਜਾਂ ਲਾਟਰੀ ਵਾਸਤੇ ਪੈਸਾ ਬਰਬਾਦ ਕਰ ਚੁੱਕੇ ਹੋ, ਤੁਹਾਡੀ ਕਿਸਮਤ ਵਿੱਚ ਲਾਟਰੀ ਹੈ ਜਾਂ ਨਹੀਂ ਇਹ ਵੀ ਪਤਾ ਕਰੋ ਮੇਰੇ ਕੋਲੋਂ। ਪਿਆਰ ਵਿੱਚ ਧੋਖਾ, ਨੌਕਰੀ ਕਾਰੋਬਾਰ 'ਚ ਪਰੇਸ਼ਾਨੀ, ਜ਼ਮੀਨ ਜਾਇਦਾਦ ਦੀ ਸਮੱਸਿਆ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਰੇਸ਼ਾਨੀ ਜਿਵੇਂ ਸੌਤਨ ਤੋਂ ਛੁਟਕਾਰਾ, ਨਵਗ੍ਰਹਿ ਪੂਜਾ, ਮੰਗਲ ਦੋਸ਼ ਪੂਜਾ, ਨਸ਼ਾ ਮੁਕਤੀ ਜਾਂ ਫਿਰ ਸਰੀਰ ਦਾ ਕੋਈ ਵੀ ਕਸ਼ਟ ਹੋਵੇ, ਮੈਂ ਹਰ ਤਰ੍ਹਾਂ ਦਾ ਕਸ਼ਟ ਜਾਂ ਹਰ ਤਰ੍ਹਾਂ ਦੀ ਪਰੇਸ਼ਾਨੀ ਕਰਾਂਗਾ ਦੂਰ, ਤੇ ਇਸ ਕੇਸ ਦੇ ਵਿੱਚ ਮਿਲੇਗੀ ਤੁਹਾਨੂੰ ਹਰ ਪਾਸਿਓਂ ਸਫਲਤਾ। ਤੁਹਾਡੀ ਜ਼ਿੰਦਗੀ ਵਿੱਚ ਜੇਕਰ ਕੋਈ ਦੁੱਖ ਜਾਂ ਪਰੇਸ਼ਾਨੀ ਹੈ, ਬਾਹ ਤੁਸੀਂ ਕਰਨਾ ਹੈ ਤੇ ਰਸਤਾ ਅਸੀਂ ਦਿਆਂਗੇ। ਸਮੱਸਿਆ ਕੋਈ ਵੀ ਹੋਵੇ ਪਰ ਫੀਸ ਕੋਈ ਨਹੀਂ। ਜੇਕਰ ਮਾਤਾ ਨੂੰ ਮੰਨਦੇ ਹੋ ਤਾਂ ਇੱਕ ਵਾਰ ਜ਼ਰੂਰ ਫੋਨ ਕਰੋ। ਮੋਬਾਈਲ ਨੰਬਰ 7973822721। ਪੰਡਿਤ ਸ਼੍ਰੀ ਜੀ 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ।